Defender, defender, defender.
चल
Hello, hello, hello. ये जो मैच चल रहा है बड्डों ते डांडियां बच्चों का मैच जशनप्रीत सिंह आउट विकेट लगा रहे हैं अच्छी टेक डिफेंस डांडियां भी बहुत बढ़िया अच्छा बॉल बनता है बॉल बॉल लाइन तो बाहर और भी किक लगा रहे हैं बड्डू का डिफेंस पर गोल लाइन तो बाहर बहुत बढ़िया मैच छोटे छोटे बच्चे अपने जोर दिखा रहे हैं डांडियां अते ब्लैक टी शर्ट के बीच डांडियां के प्लेयर अते रेड टी शर्ट के बीच बड्डो के प्लेयर अक्सर अटैक और फॉरवर्ड लाइन की कमी कारण कोई फायदा नहीं उठा सके बड्डो के प्लेयर एक और फिर अटैक हुंदा होया पर कोई फायदा नहीं मिल सकया हैंडबॉल बड्डों के पक्ष में किक लाने तैयार जशनप्रीत सिंह किक पर गोल लाइन तो बाहर आउट दी किक लगा रहा है बड्डों का डिफेंडर तीन नंबर आउट दी किक लगाने ले तैयार अच्छी किक पर कर फिर साइड लाइन तो बाहर थ्रो इन फेवर ऑफ बड्डो अटैक बड्डों टीम वालों वो बहुत बड़ी ड्रिबलिंग एक बार फिर गोल लाइन के अंदर जाता बॉल पर नहीं बहुत बढ़िया चांस खराब हो गया बड्डों के प्लेयर्स वालों अच्छी डिफेंस डांडिया वालों फाउल थ्रो फर्स्ट हाफ की खेड खत्म गोलडस ड्रा बड्डों और डांडियां इस विच हजे तक दोनों टीमां बराबर खेड रही हैं गोलडस ड्रा फर्स्ट हाफ ख़त्म हो चुका है जी साडा दूसरा फाइनल मैच कालेवाल भगत अते खैड उन्हां दोनों टीमों नूं बेनती है कि वह भी जल्दी तैयार हो जाण तां जो इस मैच दे खत्म हुंदे सार उन्हां दा मैच शुरू करवाया जा सके खैड अते कालेवाल भगत ਬਿੱਟੂ ਭਾਜੀ ਉਹਨੂੰ ਸਾਊਂਡ ਵਾਲੂ ਮਾਰੀ ਬਾਅਦ ਮੁੰਡੇ ਨੂੰ ਘਰ ਲਾ ਲਿਆ ਸਟੈਂਡ ਮਾਈਕ ਦਾ ਲਾ ਲਿਆ ਸਾਊਂਡ ਸਰਵਿਸ ਰਹੱਲੀ ਉਹ ਕਿਰਪਾ ਕਰਕੇ ਮੇਰੇ ਕੋਲ ਆਉਣ ਜੀ ਸਾਊਂਡ ਸਰਵਿਸ ਰਹੱਲੀ ਵਾਲੇ
ਚਲੋ ਮੈਂ ਰੈਫਰੀ ਕਹਿਣ ਲੱਗ ਪੈਂਦਾ ਜ਼ਿਆਦਾ ਬੋਲੋ ਫਿਰ ਉਹ ਵੀ ਡਿਸਟਰਬ ਹੋਣ ਲੱਗ ਪੈਂਦੇ ਮੈਂ ਸਟੈਡ ਨੂੰ ਕਿਹਾ ਲੱਭ ਨਹੀਂ ਕਿੱਥੇ ਲੱਗੇ ਮੁੰਡਾ ਹਾਫ ਟਾਈਮ ਕੀ ਬ੍ਰੇਕ ਹੋ ਚੁੱਕੀ ਹੈ ਥੋੜ੍ਹੇ ਹੀ ਪਲਾਂ ਵਿੱਚ ਦੁਬਾਰਾ ਟੀਮਾਂ ਖੇਡਣ ਲਈ ਤਿਆਰ ਹੋ ਜਾਣਗੀਆਂ ਬੱਡੋ ਵਰਸ ਡਾਂਡੀਆਂ ਦਾ ਚੱਲਦਾ ਹੋਇਆ ਮੁਕਾਬਲਾ ਬੱਡੋ ਰੈੱਡ ਜਰਸੀ 'ਚ ਡਾਂਡੀਆਂ ਬਲੈਕ ਜਰਸੀ 'ਚ ਸਾਈਡਾਂ ਚੇਂਜ ਦੋਨੋਂ ਟੀਮਾਂ ਹਾਲੇ 0-0 ਗੋਲ ਨਾਲ ਖੇਡ ਰਹੀਆਂ ਨੇ ਪਹਿਲਾ ਹਾਫ 15 ਮਿੰਟ ਅਤੇ ਸੈਕਿੰਡ ਹਾਫ ਟਾਈਮ ਤੋਂ ਬਾਅਦ 20 ਮਿੰਟ ਦੀ ਖੇਡ ਸ਼ੁਰੂ ਹੋਣ ਲੱਗੀ ਹੈ ਹਾਫ ਟਾਈਮ ਤੋਂ ਬਾਅਦ ਖੇਡ ਸ਼ੁਰੂ ਹੋ ਚੁੱਕੀ ਹੈ ਇੱਕ ਨੰਬਰ ਗੋਲਚੀ ਦੇ ਕੋਲ ਬੋਲ ਗੋਲਚੀ ਕਿੱਕ ਲਾਉਣ ਲਈ ਤਿਆਰ ਇਹੀ ਗੋਲਚੀ ਨੇ ਜ਼ੋਰ ਸੇ ਲਗਾਈ ਕਿੱਕ ਬੋਲ 4 ਨੰਬਰ ਜਰਸੀ ਕੇ ਪਾਸ ਅਭੀ ਬੱਡੋ ਆਗੇ ਬੜ੍ਹਤੇ ਹੋਏ ਬੋਲ ਗੋਲਚੀ ਕੇ ਹਾਥੋਂ ਮੈਂ ਇਹ ਗੋਲਚੀ ਨੇ ਲਗਾਈ ਕਿੱਕ
ये डांडियां का दो नंबर खिलाड़ी बॉल पास की, अभी बड्डो दो नंबर फुटबॉल ग्राउंड के बाहर डांडियां खिलाड़ी ने पास किया, दो नंबर खिलाड़ी के पास बॉल, रेड जर्सी में बॉल को लेकर आगे बढ़ते हुए 13 नंबर खिलाड़ी, ये गोलची ने लगाई कि बॉल फिर 10 नंबर खिलाड़ी के पास, ये गोल में जाती हुई बॉल साइड से निकल गई। डांडियां का खिलाड़ी बॉल को आगे लेकर जाते हुए 11 नंबर जर्सी के पास बॉल, बॉल फिर वापस आई। बड्डों के खिलाड़ी बॉल का सामना करते हुए ये जोर से लगाई, बॉल गोल के ऊपर से गुजर गई। करने के लिए दो नंबर खिलाड़ी, चार नंबर जर्सी के पास ये हैंडबॉल का इशारा, 14 नंबर जर्सी की तरफ से हैंडबॉल हुई। दस नंबर जर्सी हैंडबॉल को लगाने के लिए तैयार, फुटबॉल तो जोर से पुल किया, ये खिलाड़ी ने हैंड से कवर किया पर गोल के बाहर, ऐसे कवर किया होता है। यार मैंने फोन तो फोन आई आता ही यार,
दोनों टीमों जो जी भी टीम गोल करती है 1000 रुपए का प्राइज
ਡਾਂਡੀਆਂ ਵਰਸਸ ਬੱਡੋ ਦੇ ਵਿਚਕਾਰ ਚੱਲਦਾ ਹੋਇਆ ਮੈਚ, ਦੋਨਾਂ 'ਚੋਂ ਟੀਮਾਂ ਵਿੱਚੋਂ ਜਿਹੜੀ ਵੀ ਟੀਮ ਗੋਲ ਕਰੂਗੀ ਉਸਨੂੰ 1,000 ਰੁਪਏ ਦਾ ਪ੍ਰਾਈਜ਼ ਦਿੱਤਾ ਜਾਵੇਗਾ। ਗੋਲਚੀ ਨੇ ਬਿਹਤਰੀਨ ਤਰੀਕੇ ਸੇ ਬਾਲ ਕੋ ਰੋਕਾ, ये बॉल को जोर से पुश किया और ये बॉल दूसरे बॉल 13 नंबर जर्सी के पास, ये उसने बॉल को किक कम लगाई और ये बॉल गोलची के पास, गोलची ने बॉल को किक किया।
8 ਨੰਬਰ ਜਰਸੀ ਮੈਂ ਬਾਲ ਲੈ ਅਕਲ ਆਗੇ ਲੈ ਕੇ ਜਾਤੇ ਹੋਏ ਇਹ ਬਾਲ ਕੋ ਟ੍ਰਾਈ ਕੀਆ ਲੇਕਿਨ ਗੋਲ ਕੇ ਸਾਈਡ ਸੇ ਬਾਲ ਗੁਜ਼ਰ ਗਈ ਇੱਕ ਨੰਬਰ ਜਰਸੀ ਮੈਂ ਗੋਲ ਜੀ ਬਾਲ ਕੋ ਕਿੱਕ ਲਗਾਉਣ ਕੇ ਲਈ ਤਿਆਰ ਇਹ ਗੋਲ ਜੀ ਨੇ ਕਿੱਕ ਲਗਾਈ ਵੱਡੇ ਖਿਡਾਰੀ ਕੇ ਪਾਸ ਬਾਲ ਸੀ ਕਿ ਬਾਲ ਕੋ ਲੈ ਕੇ ਅੱਗੇ ਬੜ੍ਹਤੇ ਹੋਏ ਫੁੱਟਬਾਲ ਗਰਾਊਂਡ ਕੇ ਬਾਹਰ ਉਸ ਹੀ ਸਮੇਂ ਕਾ ਮੈਚ ਬਾਕੀ ਹੈ ਥੋੜ੍ਹੀ ਹੀ ਦੇਰ ਮੈਂ ਮੈਚ ਖਤਮ ਹੋਣੇ ਵਾਲਾ ਹੈ ਜ਼ੋਰ ਸੇ ਕਿੱਕ ਲਗਾਈ ਔਰ ਫੁੱਟਬਾਲ ਗਰਾਊਂਡ ਕੇ ਬਾਹਰ ਕਰਨੇ ਕੇ ਲੀਏ ਫੁੱਟਬਾਲ 3 ਨੰਬਰ ਖਿਡਾਰੀ ਕੇ ਹੱਥੋਂ ਮੇਂ ਨੰਬਰ ਜਰਸੀ ਮੈਂ ਗਿਆ ਨਹੀਂ ਬਾਲ ਕੋ ਲੈ ਕੇ ਅੱਗੇ ਬੜ੍ਹਦੇ ਹੋਏ ਬਰਾਬਰੀ ਪੇ ਥੀ ਅਭੀ ਲਾਂਟੀਓ ਪੇ ਇਸ ਮੈਚ ਕਾ ਡਿਸੀਜਨ ਹੋਗਾ ਫੈਸਲਾ ਹੋਗਾ ਫੈਸਲਾ ਪਲਾਂਟੀਓ ਪੇ ਇਹ ਜੋ ਮੈਚ ਕੱਟੋ ਤੇ ਡਾਡੀਆਂ ਚੱਲ ਰਿਹਾ ਸੀ ਗੋਲਡਨ ਬਣਾ ਰਿਹਾ ਜੀ ਡਾਂਡੀਆਂ ਦੇ ਇੱਕ ਮਾਸਟਰ ਜੋ ਗਰਾਊਂਡ ਵਿੱਚ ਆ ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਈਡਲਾਈਨ ਤੋਂ ਬਾਹਰ ਆ ਜਾਓ ਜੀ ਬਿੰਦਰ ਸਿੰਘ ਮਾਟਾ ਜਾਲੀ ਚੁੱਲਾ ਲੈ ਕੇ ਗਰਾਊਂਡ ਤੇ ਜਾਵੇ ਜੀ ਬਿੰਦਰ ਸਿੰਘ ਮਾਟਾ ਕਾਲਾ ਕਿ ਨਹੀਂ ਆਇਆ
ये बटन खिलाड़ी को रोकने के लिए अपने आप को पूरा तैयार, गोलची की निगाह फुटबॉल पर दी और ये गोल इंडिया के खिलाड़ी ने एक गोल कर। एक गोल डालिए
ਬੱਡੋ ਦੇ ਡਾਡੀਆਂ ਇਸ ਮੈਚ ਵਿੱਚ ਬੱਡੋ ਦੀ ਟੀਮ ਜੇਤੂ ਰਹੀ ਸੀ। ਬੱਡੋ ਪਨਾਟੀ ਇੱਕ ਦੁਆਰਾ ਜੇਤੂ ਰਹੀ ਸੀ। ਸਾਡੇ ਕੋਲ ਹੁਣ ਪਲੀਤ ਸਿੰਘ ਜਲੰਧਰ ਪਿੰਡ
ਮਾਨਤਾ ਦੇ ਕੇ ਸਨਮਾਨਿਤ ਕੀਤਾ ਜਾਵੇ।
ਬਲਵੀਰ ਸਿੰਘ ਜੀ ਕਰਮੇ ਦਾ ਇਨਾਮ ਲੈ ਰਹੇ ਨੇ। ਪੱਪੂ ਭਾਜੀ ਮੋਹਨਪਾਲ ਇੱਕੀ ਠੇਕੇਦਾਰ, ਮੋਹਨਪਾਲ ਸਿੰਘ ਇੱਕੀ ਠੇਕੇਦਾਰ, ਡਾਕਟਰ ਸੁਖਦੇਵ ਸਿੰਘ ਉਹਨਾਂ ਦਾ ਸਨਮਾਨ ਜਨ ਲੈ ਰਹੇ ਨੇ। ਮੋਹਨਪਾਲ ਸਿੰਘ ਇੱਕੀ ਠੇਕੇਦਾਰ, ਸਤਪਾਲ ਪੰਡਿਤ, ਸਤਪਾਲ ਪੰਡਿਤ ਉਹਨਾਂ ਦਾ ਸਨਮਾਨ ਜਨ ਅਮਨਦੀਪ ਸਿੰਘ ਲੈ ਕੇ ਜੀ। ਇਸ ਤੋਂ ਅਗਲਾ ਨਾਮ ਸਰਦੇਵ ਸਿੰਘ ਜੀ, ਸਰਦੇਵ ਸਿੰਘ ਜੀ। ਇਸ ਤੋਂ ਬਾਅਦ ਰਣਜੀਤ ਸਿੰਘ ਨਿੱਕਾ, ਰਣਜੀਤ ਸਿੰਘ ਨਿੱਕਾ, ਕਮਲਜੀਤ ਸਿੰਘ USA ਹੀਰਾ, ਕਮਲਜੀਤ ਸਿੰਘ ਹੀਰਾ USA। ਸਰਬਜੀਤ ਸਿੰਘ ਖਾਲਸਾ ਨੂੰ ਬੇਨਤੀ ਹੈ ਕਿ ਉਹ ਕਮਲਜੀਤ ਹੀਰੇ ਦਾ ਪ੍ਰਾਈਜ਼ ਲੈ ਲਵੇ ਜੀ। ਕਮਲਜੀਤ ਸਿੰਘ ਹੀਰਾ USA। ਇਸ ਤੋਂ ਅਗਲਾ ਸਨਮਾਨ ਚਿੰਨ ਪ੍ਰਿੰਸੀਪਲ ਜਗਮੋਹਨ ਸਿੰਘ ਜੀ, ਪ੍ਰਿੰਸੀਪਲ ਜਗਮੋਹਨ ਸਿੰਘ ਜੀ। ਪ੍ਰਿੰਸੀਪਲ ਜਗਮੋਹਨ ਸਿੰਘ ਜੀ ਬਹੁਤ ਹੀ ਮਾਣ ਹੈ ਸਾਨੂੰ ਇਹਨਾਂ 'ਤੇ ਜਿਨ੍ਹਾਂ ਨੇ ਕਿ ਵੱਡੋ ਸਕੂਲ ਦੀ ਟੀਮ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਇਆ ਹੈ ਜੀ। ਬਹੁਤ ਮਿਹਨਤ ਕਰਦੇ ਹਨ ਪ੍ਰਿੰਸੀਪਲ ਜਗਮੋਹਨ ਸਿੰਘ ਜੀ। ਸਰਪੰਚ ਬਲਵੀਰ ਸਿੰਘ ਜੀ ਵੱਡੋ ਉਹ ਵੀ ਆਪਣਾ ਮਾਣ ਮਾਣ ਲੈਣ ਜੀ। ਸਰਪੰਚ ਬਲਵੀਰ ਸਿੰਘ ਜੀ ਵੱਡੋ ਪ੍ਰਮੋਦ ਕੁਮਾਰ SHO ਮੀਟਿੰਗ ਆਣਾ, ਪ੍ਰਮੋਦ ਕੁਮਾਰ SHO ਮੀਟਿੰਗ ਆਣਾ। ਸੁਖਵਿੰਦਰ ਸਿੰਘ ਜੀ ਚੌਂਕੀ ਇੰਚਾਰਜ ਅਜਨੋਹਾ SHO ਮੀਟਿੰਗ ਦੇ ਸਾਹਿਬ ਦਾ ਮਾਣ ਲੈ ਰਹੇ ਨੇ। ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ ਚੌਂਕੀ ਇੰਚਾਰਜ ਅਜਨੋਹਾ। ਪ੍ਰਧਾਨ ਸਵਾਨ ਸਿੰਘ ਉਹਨਾਂ ਦਾ ਪ੍ਰਾਈਜ਼ ਰਹਿ ਗਿਆ ਸੀ, ਉਹ ਵੀ ਆ ਕੇ ਬੰਡੀ ਭਾਜੀ ਪਹੁੰਚੇ ਹੋਏ ਹਨ ਸਾਡੇ ਕੋਲ, ਉਹ ਆ ਕੇ ਉਹਨਾਂ ਦਾ ਪ੍ਰਾਈਜ਼ ਕਲੈਕਟ ਕਰਨ ਜੀ। ਪ੍ਰਧਾਨ ਸਵਾਨ ਸਿੰਘ ਦਾ ਪ੍ਰਾਈਜ਼। ਇਸ ਤੋਂ ਬਾਅਦ ਗੁਰਜੀਤ ਸਿੰਘ ਰਿੰਕੂ ਫੋਟੋਗ੍ਰਾਫਰ, ਰਾਮ ਨਾਰਾਇਣ ਸਿੰਘ ਜੀ, ਸੁਰਜੀਤ ਸਿੰਘ ਰਿੰਕੂ, ਰਾਮ ਨਾਰਾਇਣ ਸਿੰਘ, ਡਾਕਟਰ ਪਰਮਜੀਤ ਸਿੰਘ ਭਰੋਲੀ ਉਹ ਵੀ ਆਪਣਾ ਸਨਮਾਨ ਜਨ ਲੈਣ ਜੀ। ਸੁਰਜੀਤ ਸਿੰਘ ਰਿੰਕੂ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸਾਰੇ ਪ੍ਰਧਾਨ ਸੱਜਣ ਨੂੰ ਆਪਣੀ ਆਪਣੀ ਸੀਟਾਂ 'ਤੇ ਵਿਰਾਜਮਾਨ ਹੋਣ ਜੀ। ਜੋ ਬਾਕੀ ਦੇ ਪ੍ਰਾਈਜ਼ ਹਨ